तो आइए दोस्तों, आज आपकी मुलाकात कराते हैं एक एक्सपीरियंस्ड डेयरी फार्मर के साथ। ये कई मेलों में मेडल्स और ट्रॉफीज़ जीत चुके हैं, जिनका कि डिस्प्ले अभी आप अपनी स्क्रीन पे देख पा रहे हैं। आज ये हमें अपनी बेहतरीन नीली रावी बफेलोस के साथ मिलवाएंगे और उनकी कुछ डिटेल्स हमारे साथ शेयर करेंगे। तो आइए आपकी मुलाकात कराते हैं अमरजीत सिंह जी के साथ। हाँ जी, ये ਜਿਹੜਾ ਕੀ ਨਾਮ ਤੁਹਾਡਾ? ਅਮਰਜੀਤ ਸਿੰਘ ਜੀ। ਅਮਰਜੀਤ ਸਿੰਘ, ਪਿੰਡ ਪਿੰਡ ਨੱਥੂ ਵਾਲਾ ਗਰਬੀ ਜੀ। ਨੱਥੂ ਵਾਲਾ ਗਰਬੀ। ਇਹ ਜਿਹੜੀਆਂ ਦੋ ਮੱਝਾਂ ਤੁਹਾਡੀ ਸਾਈਡ ਤੇ ਖੜੀਆਂ ਨੇ, ਹਾਂਜੀ, ਇਹਨਾਂ ਦੀ ਕੀ ਡਿਟੇਲ ਹੈ? ਜਿਹੜੀ ਤਾਂ ਵੱਡੀ ਮੱਝ ਆ ਜੀ, ਅੱਛਾ ਜੀ। ਇਹ ਤਾਂ 2011 ਚ 2010 ਚ ਆਪਣੀ ਬਰੀਡ ਤੋਂ ਚੈਂਪੀਅਨ ਬਣੀ ਮੁਕਤਸਰ ਤੋਂ। 2011 ਚ ਦੁੱਧ ਦਾ ਪਹਿਲਾ, ਬਰੀਡ ਚੋਂ ਦੂਜਾ, 2013 ਚ ਜ਼ਿਲ੍ਹੇ ਚੋਂ ਫੇਰ ਪਹਿਲਾ, 2014 ਚ ਬਰੀਡ ਚੋਂ ਦੂਜਾ, ਦੁੱਧ ਚੋਂ ਤੀਜਾ। ਠੀਕ ਹੈ। ਹਰ ਵੇਲੇ ਚ ਜਾਨੀ ਦੂਜਾ ਤੀਜਾ ਨੰਬਰ ਲੈਂਦੀ ਰਹੀ ਹੈ। ਕਿੰਨੀ ਉਮਰ ਦੀ ਹੋ ਗਈ ਹੁਣ? ਹੁਣੇ ਜੀ ਸਮਝ ਲਓ ਇਹਨੇ 6ਵੇਂ 7ਵੇਂ ਸੂਏ ਸੋਣਾ ਜੀ। 6ਵੇਂ 7ਵੇਂ ਹੋ ਗਈ ਹੈ। 7ਵੇਂ ਸੂਏ ਸੋਣਾ 7ਵੇਂ ਸੋਣੇ ਵਾਲੀ ਹੈ ਉਹ। ਹਾਂਜੀ ਹਾਂਜੀ, 7ਵੇਂ ਸੂਏ ਸੂਣ ਵਾਲੀ ਹੈ ਜੀ। ਆਹ ਪਹਿਲਾਂ ਝੋਟੀ ਸੂਈ ਹੈ ਜੀ। ਅੱਛਾ ਜੀ। ਹਾਂਜੀ, ਇਹਦਾ ਦੁੱਧ ਦਾ ਰਿਕਾਰਡ ਇਹ ਹੈ ਜੀ, ਪਹਿਲੇ ਸੂਏ 15 15.5 16 ਕਿਲੋ ਦੁੱਧ। 15-16 ਕਿਲੋ ਪਹਿਲੇ ਸੂਏ ਚ। ਹਾਂਜੀ ਹਾਂਜੀ, ਤੇ ਬਰੀਡ ਦੇ ਵਿੱਚ ਇਹ ਝੋਟੀਆਂ ਚੋਂ ਇੱਥੇ ਜ਼ਿਲ੍ਹੇ ਚੋਂ ਪਹਿਲੇ ਤੇ ਆਈ, ਮੁਕਤਸਰ ਤੋਂ ਤੀਜੇ ਤੇ ਆਈ, ਤੇ ਪੀਡੀਐਫ ਤੇ ਵੀ ਦੂਜੇ ਨੰਬਰ ਤੇ ਲੱਗੀ ਸੀ ਜੀ। ਅੱਛਾ। ਹਾਂਜੀ, ਕਿੰਨੇ ਕਿੰਨੇ ਇਨਾਮ ਮਿਲੇ ਨੇ ਇਹਨਾਂ ਵਾਸਤੇ? ਇਹਨਾਂ ਦਾ ਜੀ ਇਹਨੂੰ ਤਾਂ 31 ਤੇ 51 ਇੱਕ ਵਿਕਟ ਮਿਲਿਆ ਸੀ ਜੀ। 31,051 ਦਾ। ਹਾਂਜੀ, 31 ਮਿਲਿਆ ਸੀ, 51 ਦੁੱਧ ਦਾ ਮਿਲਿਆ ਸੀ ਜੀ। 31 ਬਰੀਡ ਦਾ ਉਹਦਾ ਦੂਜਾ ਮਿਲਿਆ ਸੀ, ਦੂਜਾ ਪ੍ਰਾਈਸ ਸੀ ਉਦੋਂ 51 31 ਹੁੰਦਾ ਸੀ, ਪਹਿਲੇ ਦਾ 51 ਦੂਜੇ ਦਾ 31 ਜੀ। ਅੱਛਾ ਅੱਛਾ। ਹਾਂਜੀ, ਦੋ ਵਾਰੀ ਤਿੰਨ ਵਾਰੀ ਜਾਨੀ ਇਹ 31 51 ਹੀ ਮਿਲਦਾ ਰਿਹਾ ਉਦੋਂ। ਹੁਣ ਤਾਂ ਲੱਖ ਰੁਪਈਆ ਪਹਿਲੇ ਦਾ ਨਾਮ ਦਾ ਹੋਇਆ ਜੀ। ਹੁਣ ਇਹਨੂੰ ਉਦੋਂ ਦੂਜੇ ਨੰਬਰ ਤੇ ਜਦੋਂ ਆਈ ਉਦੋਂ 51 ਮਿਲਿਆ ਸੀ ਬਰੀਡ ਚੋਂ ਜੀ, ਦੂਜੇ ਨੰਬਰ ਦਾ। ਤੇ ਇਹ ਜਿਹੜੀ ਇਹ ਕਿਹੜੇ ਸਾਨ ਦੀ ਕੁਝ ਪਤਾ ਹੈ ਦਾ? ਇਹ ਹਾਂਜੀ, ਇਹ ਆਪਣੇ ਘਰ ਦਾ ਸਾਹ ਨਹੀਂ ਹੈ ਜੀ, ਬੱਲੂ ਵਨ। ਅੱਛਾ, ਬੱਲੂ 1 ਹੈਗਾ ਆਪਣੇ ਕੋਲ ਹੀ ਹੈਗਾ ਉਹ? ਹਾਂਜੀ ਹਾਂਜੀ, ਇਹ ਉਹਦੀ ਬੱਚੀ ਹੈ ਜੀ। ਅੱਛਾ ਅੱਛਾ। ਹਾਂਜੀ, ਇਹਦੀ ਮਾਂ ਆਪਾਂ ਚਵਾਈ ਸੀ ਇੱਥੇ 2011 ਚ, ਉਹਦਾ ਦੂਜਾ ਨੰਬਰ ਸੀ ਦੁੱਧ ਚੋਂ ਜੀ। ਮਤਲਬ ਇਹ ਰਿਕਾਰਡਡ ਮੱਝਾਂ ਹੈਗੀਆਂ ਦੋਨੋਂ? ਹਾਂਜੀ ਹਾਂਜੀ, ਇਹਦੀ ਮਾਂ ਦੂਜੇ ਤੇ ਆਈ ਸੀ, ਇਹ ਵੱਡੀ ਮਾਂ ਜੀ ਦੁੱਧ ਚ ਪਹਿਲੇ ਤੇ ਆਈ ਸੀ ਜੀ। ਤੇ ਇਹ ਬੱਲੂ 1 ਤੁਹਾਡੇ ਕੋਲ ਹੀ ਹੈਗਾ ਇਹ ਸਾਨ? ਬੱਲੂ ਵਨ ਹਾਂਜੀ ਆਪਣੇ ਕੋਲੇ ਆ। ਬੱਲੂ ਵਨ ਕੋਲੇ ਆਪਣੇ ਮਾਂ ਉਹਦੀ ਸੇਲ ਹੋ ਗਈ ਸੀ। ਅੱਛਾ। ਡੈਡੀ ਉਹਦਾ ਪਿਛਲੇ ਸਾਲ ਉਹਦੀ ਮੌਤ ਹੋ ਗਈ, ਯਾਨੀ ਇਹਨਾਂ ਦਾ ਪਿਓ ਵੀ ਆਪਣੇ ਕੋਲੇ ਸੀ। ਤੇ ਅੱਛਾ, ਮਤਲਬ ਖਾਨਦਾਨੀ ਮੱਝਾਂ ਹੈਗੀਆਂ ਤੁਹਾਡੇ ਕੋਲ? ਹਾਂਜੀ ਹਾਂਜੀ। ਅੱਛਾ, ਤੇ ਇੱਕ ਵਾਰੀ ਨੰਬਰ ਦਿਓ ਤੁਸੀਂ ਤੁਹਾਡਾ। 98 98 41 41 78295 78295। ਹਾਂਜੀ ਹਾਂਜੀ। ਠੀਕ ਹੈ। ਆ ਫੇਰ